नहीं हो गया। ये जी घड़ी घड़ी ना तो पढ़ी ने कभी जुल्फा की गल कभी अखा की गल कभी हजूर के दंदान मुबारक की गल जब मुस्कुराते सन तो नेरे वाले कमरे च गुआची सूई लग जाते लुआब ऐसा सी दो बंद खाने च रख देंगे सन 1500 बंदा खा रहा खाना है वो बरकत वो रहमत हजूर दियाँ वो चेहरे दिया गल नाता दे सुनना घड़ी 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 इस वास्ते अमलों की कोई गरंटी नहीं कबूल है लेकिन नहीं है कह सकता मेरी नमाज कबूल वबैल लिलमुसल्ली अल्लज़ीन हुम अन सलातिहिम साहून मुँह से बच जानी है कोई गरंटी तो कबर च फरिश्तिया ने फिर उन्होंने सवाल एक करना कि हजूर के चेहरे वाल वेख के दस भी मनता है कि नहीं तो जे आख्या ना मनने वाला होया हजूर दियां नातां लंगर मिलाद निस्बत ना होई तलक ना होया वो तज़ीम ना होई उन्होंने निस्बतां दी उन्होंने निशानियां दी जिदे मुतलक अल्लाह फरमांदा है वमन युअज़्ज़िम शायर अल्लाह फइन्नहा मिन तक्वल कुलूब जिहड़ा अल्लाह दी निशानियां दी तज़ीम करेगा उहदे इनाम च उहनूं मैं दिल दा तकवा दवां तकवा नमाज दा रोज़े दा हज दा ज़कात दा ज़बान दा कन्नां दा नक दा मूँह दा पहली गल कोई ना आवे बुरी गल कोई ना सुनी जाए इन तकवा परहेजगारी जाता है लेकिन दिल का तकवा होएगा तो बाकी तकवे कबूल होंगे अगर दिल का तकवा नहीं तो वह कोई नहीं बाकी तकवे का तलक बराह रास्त अल्लाह नाल है लेकिन जेड़ा दिल का तकवा है यदा अल्लाह नाल तलक नहीं डायरैक्ट हैगा यदा अल्लाह की निशानिया नाल तलक उनकी तारीफ का तलक हूँ एडे एडे वे उलमा बैठे ने मैं मस्ती छेड़ के बह गया जल्दी पड़ी है घर ही तुम्हें जाना है हाँ जी तू बड़े कम ने तुम कभी सोचा थोड़ी उम्र किनी है किनी चल रही है 50-55 साल चल रही है उस तक वो 10-15 खेड़ दे लंघे बाकी किन्ने बजे 40 अद्धी सुटियां लंघ जानी है बाकी किन्ने बजे भी थोड़े खाण में कमाण में लाण में पाण में भी बना लो एक कोठी बनाई दूजी बना लो एक फैक्ट्री बनाई दूजी बना लो मुरब्बे बना लो उधर फरिश्ता आ गया चलिए नहीं जो लाते लाते चौधरी साहब बन के बैठे हुए थे ठीक है हूँ खैर है वो जो खाने का वक्त आता है रहने का वक्त आता है खिलान का वक्त आता है तो फरिश्ता लै जाता रह जाता सारा कुछ इतने फिर उस मिट्टी जा पहुँचता ही घर कितने कितने जाना गल समझना जाना शाह हुसैन कहते ने ना मैं घर चले आई मैं घरों आना पाया मैं घर जाना पाया कहते किर की गल करना पाया घर तेरा हो ही कोई कि चक्कर च पै गया तू है बहाल बना ले उठिया बना लिया कि चक्कर च पै गया तू घर कितने कितने जाना गल समझना जाना दोस्तों बड़ी गौर तलब गल है कि जो फरिश्ता आता तो सवाल करता है बड़ी गौर वाली गल पल बनने वाली गल और मुत्तफ़क़ उन्होंने लिया हदीस फरिश्ता सवाल करता दस भाई इन्हों मन वाला ही हो कि नहीं हो तो जे चेहरा वेख के हजूर का आख्या हाल मुहम्मद रसूलुल्लाह मेरे आका मेरे नबी पाक तो फरिश्ता की आखेगा हदीस पाक चलता फरिश्ता आखेगा बंदे तेरे काम के पुटे सन ठिकाणा तो तेरा दुख से लेकिन हजूर का चेहरा तू पहचान दे ना फरिश्ता जन्नत का दरवाजा खोल के आखेगा तेरा ठिकाना इस चेहरे की पहचान की वजह तू करके बदल के जन्नत कर देगा समझ है कि जन्नत जान का सबब अमल नहीं जन्नत जान का सबब हजूर के चेहरे की पहचान लेकिन मतलब कोई ना समझ लो अमल की लोड़ कोई नहीं सिर्फ पहचान करनी है अमल हजूर की पहचान वास्ते अच्छा हालात हो गए कई मौलवी सबक देंगे जो मौलवी बड़े डायरैक्ट अल्लाह नाल होंगे हालांकि उन्होंने इन्नी समझ नहीं कि अल्लाह डायरैक्ट आया किसी वाले कोई बंदा दसे मैं उठ के अल्लाह ने अपनी गल सुनाई है डायरैक्ट सानू अल्लाह सुना सकता ना सानू तो जिन्होंने अल्लाह ने अपनी गल सुनाई कमली वाले है समझ आई जाए ना तो फिर सानू पहुंची है जिन्होंने अल्लाह अपनी गल डायरैक्ट नहीं सुना पे तो साड़ी किवें सुनेगा मसला समझ आया जी नहीं अल्लाह ने जे कहीं डायरैक्ट गल सुनाई है दसे कई डायरैक्ट होंगे फिरते हैं कि अल्लाह के नाल होर कोई नहीं कुरबान जाइए उस अल्लाह तू तुहानू समझांदा कोई नहीं तुसीं समझदे नहीं पे अल्लाह कहता जिहड़ी मेरी निशानियां की तज़ीम करेगा दिल का तकवा उन्हों दवांगा तौहीद उहदे दिल विच ही रखांगा अपना या अल्लाह वो किस तरह फरमाया आ जाओ तैयारी करके उ मके आ जाओ आराम बन लवो कावे का तवाफ कर लो कर लिया आख्या यह पहाड़ी मेरी निशानी है फिर दूजी से लै के आख्या भी मेरी निशानी
ਯਾਲਾ ਜੇ ਪਹਾੜੀਆਂ ਨਿਸ਼ਾਨੀਆਂ ਨੇ ਤੇ ਪੂਰੀ ਦੁਨੀਆਂ ਦੇ ਪਹਾੜ ਤੇਰੀਆਂ ਨਿਸ਼ਾਨੀਆਂ। ਪਾਕਿਸਤਾਨ ਬੇਵਾ ਪਹਾੜ ਨੇ ਆਖਿਆ ਨਹੀਂ, ਹਾਜ਼ਰਾ ਦੇ ਕਦਮ ਦੋਂ ਤੇ ਲੱਗੇ ਨੇ, ਮੇਰੀ ਹਾਜ਼ਰਾ ਦੇ ਕਦਮ ਦੋਂ ਤੇ ਲੱਗੇ ਨੇ, ਇਹ ਹੀ ਨੇ ਮੇਰੀਆਂ ਨਿਸ਼ਾਨੀਆਂ। ਲਓ ਜੀ ਚੜ ਜਾਓ ਤੇ ਚੱਕਰ ਲਾਓ, ਤਰਾ ਸੱਤ ਚੱਕਰ ਲਾਓ ਤੇ ਜੇ ਹਰੀ ਬੱਤੀ ਆਵੇ ਨਾ ਤੇ ਦੌੜ ਪਵੋ। ਯਾਲਾ ਕਿਉਂ ਦੌੜੀਏ? ਆਖਿਆ ਹਾਜ਼ਰਾ ਦੌੜੀ ਸੀ, ਯਾਲਾ ਉਹ ਤੇ ਦੌੜੀ ਸੀ, ਪਾਣੀ ਦੀ ਪਿਆਸ ਵਿੱਚ ਗਹਿਰਾਈ ਸੀ ਤਾਂ ਦੌੜ ਲੱਗ ਗਈ। ਪਰ ਇਸਮਾਈਲ ਸਨ, ਅੱਲਾ ਨੇ ਕਿਹਾ ਛੱਡ ਦਿਓ ਗੱਲ ਨੂੰ, ਪਰ ਇਸਮਾਈਲ ਹੋਣ ਜਾਂ ਨਾ ਆਉਣ, ਗਹਿਰਾਈ ਹੋਵੇ ਜਾਂ ਨਾ ਹੋਵੇ, ਤੁਹਾਨੂੰ ਪੜ੍ਹਨ ਪੜ੍ਹਾਉਣ ਲਈ ਨਹੀਂ ਬੁਲਾਇਆ, ਤੁਹਾਨੂੰ ਦੌੜਨ ਲਈ ਬੁਲਾਇਆ, ਦੌੜ ਕੇ ਦੱਸੋ। ਤੇ ਰੱਬ ਫਰਿਸ਼ਤਿਆਂ ਨੂੰ ਮੰਦਰ ਨਹੀਂ ਦੱਸਦਾ ਹੈਗਾ, ਫਰਿਸ਼ਤੇ ਦੇਖੋ ਇਹ ਦੇਖੋ ਮੇਰੇ ਦੀਵਾਨੇ ਮੇਰੀ ਨਿਸ਼ਾਨੀਆਂ ਦੀ ਕਦੀਮ ਕਿੰਝ ਕਰ ਰਿਹਾ ਕੀ ਗੱਲ, ਕੀ ਨਿਸ਼ਾਨੀ ਕਿਵੇਂ ਬਣੀ? ਕਦਮ ਲੱਗੇ ਅੱਲਾ ਦੀ ਵਧੀਆ ਦੇ ਤੇ ਨਿਸ਼ਾਨੀ ਰੱਬ ਦੀ ਬਣ ਗਈ, ਨਿਸਬਤ ਤੇ ਕਦਮਾਂ ਨਾਲ ਹੈ, ਨਿਸ਼ਾਨੀ ਰੱਬ ਦੀ ਬਣ ਗਈ। ਅੱਲਾ ਇੱਥੇ ਤੇ ਦੌੜਾਂ ਲਵਾਤੀਆਂ ਹੀ ਤੇ ਜਿੱਥੇ ਕਦਮਾਂ ਇੱਥੇ ਤੇ ਨਿਸ਼ਾਨ ਵੀ ਨਹੀਂ, ਸਿਰਫ ਮਸ ਹੋਇਆ ਪੈਰ ਤੇ ਤੇਰੀ ਨਿਸ਼ਾਨੀ ਤੇ ਯਾਰ ਜਿੱਥੇ ਨਿਸ਼ਾਨ ਆ ਪੈਰ ਦਾ ਪਿਆ ਉੱਥੇ ਕੀ ਹੋਏਗਾ, ਕੀ ਕਰਵਾਏਗਾ? ਅੱਲਾ ਨੇ ਕਿਹਾ ਤੁਸੀਂ ਤਵਾਫ ਕਰ ਲਓ ਹਜ ਉਮਰੇ ਦਾ ਤੇ ਫਿਰ ਜਿਹਨੂੰ ਸਜਦਾ ਕਰਨਾ ਨਾ ਹਜ ਵਾਲੀ ਨਮਾਜ਼ ਦਾ, ਖਾਨੇ ਕਾਬੇ ਦੀਆਂ ਚਾਰੋਂ ਸਿਫਤਾਂ ਨੇ, ਨਮਾਜ਼ ਫਜ਼ਰ ਜਿੱਦਣ ਮਰਜ਼ੀ ਮੂੰਹ ਕਰਕੇ ਪੜ੍ਹੋ, ਅਸਰ ਪੜ੍ਹੋ ਫਜ਼ਰ ਜਿੱਦਣ ਨੂੰ ਮਰਜ਼ੀ, ਹਜ ਵਾਲੀ ਜਿੱਦਣ ਨੂੰ ਮਰਜ਼ੀ ਨਹੀਂ, ਜਿੱਦੇ ਮਰਜ਼ੀ ਪੜ੍ਹੋਗੇ ਕਬੂਲ ਨਹੀਂ ਹੋਏਗੀ। ਆਖਿਆ ਮੁਕਾਮੇ ਇਬਰਾਹਿਮ ਕੋਲ ਚਲੇ ਜਾਓ, ਪਹਿਲੀ ਨਜ਼ਰ ਉਹਦੇ ਤੇ ਪਾਓ ਤੇ ਬਾਅਦ 'ਚ ਮੇਰੇ ਕਾਬੇ ਤੇ ਪਾਓ ਤੇ ਫਿਰ ਤੁਹਾਡਾ ਹੱਥ ਕਬੂਲ ਹੈ। ਮੁਕਾਮੇ ਇਬਰਾਹਿਮ ਮੁਸੱਲਾ, ਸਾਰੇ ਪੱਥਰਾਂ ਦੀ ਸਫਾਈ ਕਰਦੀ ਕਾਬੇ ਨੂੰ, ਇਹ ਤੋਹੀਦ ਦਾ ਘਰ ਹੈ, ਕੱਢ ਦਿਓ ਪੱਥਰ ਸਾਰੇ ਬਾਹਰ, ਸੁੱਕ ਦਿਓ ਸਾਰੇ। ਲੇਕਿਨ ਇੱਕ ਪੱਥਰ ਨਹੀਂ ਬਾਹਰ ਕੱਢਣਾ, ਜਦੋਂ ਥੋੜ੍ਹਾ ਉਹਦੇ ਵੱਲ ਗਿਆ, ਮੇਰੇ ਯਾਰ ਦੇ ਪੈਰ ਦਾ ਨਿਸ਼ਾਨ ਲੱਗਾ ਮੁਕਾਮੇ ਇਬਰਾਹਿਮ, ਇਹਨੂੰ ਨਹੀਂ ਬਾਹਰ ਕੱਢਣਾ, ਇਹ ਨਿਸਬਤ ਵਾਲਾ ਹੈ, ਬਾਕੀ ਬੇਨਿਸਬਤ ਨੇ ਬਾਹਰ ਛੋੜ ਦਿੱਤਾ, ਬੇਨਿਸਬਤ ਬਾਹਰ ਸੁੱਟ ਦਿਓ, ਜਿਹੜਾ ਨਿਸਬਤ ਵਾਲਾ ਨੂੰ ਰੱਖ ਲਓ ਤੇ ਕਿਤੇ ਕਿਤੇ ਉਹ ਜਿਹੜਾ ਪੱਥਰ ਹੈ ਉਸ ਤੋਂ ਬਗੈਰ ਤੁਹਾਡਾ ਹਾਜ਼ਰ ਨਹੀਂ ਕਬੂਲ ਹੁੰਦਾ ਪਿਆ। ਜਿੱਥੇ ਪੈਰ ਦਾ ਨਿਸ਼ਾਨ ਲੱਗਾ ਫਿਰ ਇੱਕ ਪੱਥਰ ਵਾਲਾ ਉਹਨੂੰ ਚੁੰਮੋ, ਪੱਥਰ ਨੂੰ ਚੁੰਮੋ। ਹਾਂਜੀ ਹਜ਼ਰਤ ਉਮਰ ਚਲੇ ਗਏ, ਆਖਣ ਲੱਗੇ ਮੈਂ ਚੁੰਮਣ ਵਾਲਾ ਨਹੀਂ ਉਮਰ ਹੈਗਾ, ਮੈਂ ਪੱਥਰਾਂ ਨੂੰ ਤੋੜਨ ਵਾਲਾ, ਪਰ ਚਾਰਾ ਕੋਈ ਨਹੀਂ, ਚੁੰਮਣ ਤੋਂ ਬਗੈਰ ਸਰਕਾਰ ਦੇ ਲੱਭ 'ਚ ਲੱਗ ਗਿਆ। ਚੁੰਮਦੇ ਫਿਰਦੇ ਪੱਥਰ 'ਚ ਫਾਇਦਾ ਹੁੰਦਾ ਪਿਆ ਨਹੀਂ ਹੁੰਦਾ ਪਿਆ? ਉਹ ਪੱਥਰ ਦਾ ਤਸੱਵਰ ਤੁਸੀਂ ਦੂਰੋਂ ਕਰੋ ਨਾ, ਤੁਸੀਂ ਨਹੀਂ ਪਹੁੰਚ ਸਕਦੇ, ਬੰਦੇ ਭੀੜ ਬਹੁਤ ਅਤੇ ਤੁਸੀਂ ਕੀ ਕਰਨਾ ਹੈ, ਹੁਕਮ ਹੈ, ਮਸਲਾ ਹੈ, ਉਲਮਾ ਕਰਾਮ ਬੈਠੇ ਨੇ ਕਿ ਉਹ ਇਸ਼ਾਰਾ ਕਰਨਾ ਦੂਰੋਂ, ਬਿਸਮਿਲਲਾਹ ਅੱਲਾਹੁ ਅਕਬਰ, ਅਤੇ ਆਪਣਾ ਹੱਥ ਚੁੰਮ ਲੈਣਾ, ਤੁਹਾਡਾ ਹਾਜ਼ਰ ਅਸਵਦ ਦਾ ਬੋਸਾ ਤਸੱਵਰ 'ਚ ਹੋ ਗਿਆ। ਤਸੱਵਰ ਤੁਸੀਂ ਪੱਥਰ ਦਾ ਕਰੋ ਅਤੇ ਤੁਹਾਨੂੰ ਫਾਇਦਾ ਮਿਲੇ, ਅਤੇ ਕਮਲੀ ਵਾਲੇ ਦੇ ਤਸੱਵਰ 'ਚ ਜਦੋਂ ਬੰਦਾ ਚਲਾ ਜਾਵੇ ਤਾਂ ਕੀ ਖਿਆਲ ਹੈ? ਉਹ ਜੇ ਹਜ਼ੂਰ ਦੇ ਤਸੱਵਰ 'ਚ ਅੰਗੂਠੇ ਚੁੰਮ ਕੇ ਲਾਈਏ, ਚੁੰਮਦੇ ਹੋ ਕਿ ਨਹੀਂ ਚੁੰਮਦੇ ਹੋ? ਲੋਕ ਕਹਿੰਦੇ ਨੇ ਦਰਬਾਰਾਂ 'ਤੇ ਜਾਂਦੇ ਨੇ ਪੱਥਰ ਚੁੰਮਦੇ ਨੇ, ਹੈਂ, ਉਹਨਾਂ ਨੂੰ ਸਮਝ ਹੀ ਨਹੀਂ। ਉਹ ਭਾਈ ਸਾਡੇ ਪੱਖੇ ਨੂੰ ਉਹਨਾਂ ਨੂੰ ਸਮਝ ਹੀ ਨਹੀਂ ਇਸ ਗੱਲ ਦੀ, ਬਈ ਕੁਝ ਹੋਇਆ ਨਾ ਤੁਹਾਨੂੰ ਯਾਰ, ਦੇਰ ਹੁੰਦੀ ਪਈ ਆ, ਮੈਂ ਐਵੇਂ ਗੱਲ ਲੰਬੀ ਕਰਦੀ। ਜੀ ਕੀ ਗੱਲ ਹੋ ਰਹੀ ਸੀ? ਲੋਕੀ ਕਹਿੰਦੇ ਨੇ ਦਰਬਾਰਾਂ 'ਤੇ ਜਾਂਦੇ ਨੇ ਪੱਥਰਾਂ ਨੂੰ ਚੁੰਮਦੇ ਨੇ, ਉਹ ਨਾ ਸਮਝੋ, ਤੁਹਾਨੂੰ ਪਤਾ ਨਹੀਂ ਪੱਥਰ ਇੱਕ ਜੈਸੇ ਨਹੀਂ, ਪੱਥਰ ਇੱਕ ਜੈਸੇ। ਤੁਸੀਂ ਉਸ ਸੋਹਣੇ ਰੱਬ ਨੂੰ ਪੁੱਛੋ ਹਾਂ ਜਿਹੜਾ ਨਿਸਬਤ ਵਾਲਾ ਪੱਥਰ ਹੈ ਕਾਬੇ 'ਚ ਪਿਆ ਜਾਂ ਨਹੀਂ ਪਿਆ? ਲੋਕੀ ਕਹਿੰਦੇ ਨੇ ਦਰਬਾਰਾਂ 'ਤੇ ਕੀ ਲੈਣ ਜਾਂਦੇ ਨੇ, ਕੀ ਮਿਲਦਾ? ਮੈਂ ਤੁਹਾਨੂੰ ਇੱਕ ਗੱਲ ਦੱਸਾਂ ਨਾ, ਮਸਲਾ ਸੂਰਜ ਚੜਿਆ ਹੋਵੇ ਤਾਂ ਨਜ਼ਰ ਆਉਂਦਾ ਨਾ, ਅਤੇ ਜੇ ਤੁਹਾਨੂੰ ਸੂਰਜ ਦਿਖਾ ਦਈਏ ਫਿਰ ਕੋਈ ਗੱਲ ਰਹਿ ਜਾਏਗੀ? ਅਤੇ ਅੰਨਾ ਬੰਦਾ ਨਾ ਮੰਨੇ ਤਾਂ ਫਿਰ ਅਸੀਂ ਕੀ ਕਰੀਏ? ਉਹ ਹੈ ਹੀ ਅੰਨਾ, ਹੈਂ, ਸਾਨੂੰ ਏਡਾ ਮਨਾਉਣ ਦੀ ਕੀ ਲੋੜ ਪਈ ਹੈ? ਉਹ ਵੀ ਠੀਕ ਹੈ, ਅੰਨਾ ਕਈ ਜ਼ਹਿਰੀ ਅੰਨੇ ਹੁੰਦੇ ਨੇ, ਕਈ ਇਮਾਨੋ ਅੰਨੇ ਹੁੰਦੇ ਨੇ, ਠੀਕ ਹੈ ਨਾ? ਅਤੇ ਇੱਥੇ ਤਾਂ ਜ਼ਹਿਰੀ ਅੰਨੇ ਵੀ ਮੰਨ ਜਾਂਦੇ ਨੇ, ਜਿਹੜੇ ਅੰਨੇ ਇਮਾਨ ਵਾਲੇ ਨੇ ਨਾ, ਉਹਨਾਂ ਫਿਰ ਮੰਨਣੇ ਕੋਈ ਨਹੀਂ, ਉਹ ਫਿਰ ਅਬੂ ਜੇਲ੍ਹ ਦਾ ਤਰੀਕਾ ਤਾਂ ਲੱਭਣਾ ਹੈ ਨਾ, ਨਾ ਮੁਹੰਮਦ ਨਬੀ ਨੂੰ ਬੁਲਾ ਕੇ ਦਿੰਦੇ ਨੋ, ਮੈਨੂੰ ਵੀ ਕਿਆ ਪਤਾ, ਇਹ ਪਤਾ ਅਬੂ ਜੇਲ੍ਹ ਨੇ ਆਖਿਆ ਹੈ ਨਬੀ ਸੱਚਾ ਹੈ, ਪਰ ਮੈਂ ਮੰਨਣਾ ਕੋਈ ਨਹੀਂ, ਸਮਝ ਆਈਏ ਨਾ, ਇਹਦੇ ਅਬੂ ਜੇਲ੍ਹ ਵੀ ਮੰਨਦਾ, ਉਹ ਕਈ ਅਬੂ ਜੇਲ੍ਹ ਵੀ ਹੈ ਨਾ ਜਿਹੜੇ ਨਹੀਂ ਮੰਨਦੇ, ਉਹ ਅਸੀਂ ਵੀ ਕਰੀਏ, ਰੱਬ ਦੇ ਕੰਮ ਨੇ, ਰੱਬ ਦੇ ਫੈਸਲੇ। ਅਤੇ ਮੈਂ ਗੱਲ ਕਰਦਾ ਪਿਆਰ ਸਾਹ, ਲੋਕੀ ਕਹਿੰਦੇ ਨੇ ਦਰਬਾਰਾਂ 'ਤੇ ਜਾਣ ਦਾ ਫਾਇਦਾ, ਕਬਰਾਂ 'ਚ ਕੀ ਲੈਣ ਜਾਂਦੇ ਨੇ, ਚੁੰਮਦੇ ਨੇ, ਹੁਣ ਤੁਹਾਨੂੰ ਚੁੰਮਣ ਦੀ ਸਮਝ ਆ ਗਈ ਪੱਥਰਾਂ ਦੀ? ਹੈਂ, ਇਹ ਹਾਜੀ ਜਿਹੜੇ ਜਾਂਦੇ ਨੇ ਉੱਥੇ, ਇਹਨਾਂ ਨੂੰ ਬੰਦਾ ਪੁੱਛੇ ਹਾਜ ਹੈ ਕਿ ਸਾਰਾ ਹਾਜੀ ਅੱਲਾ ਨੇ ਇੱਕ ਇਸ਼ਕ ਦਾ ਚੱਕਰ ਰੱਖਿਆ,
अपने प्यारियां दी अदावां नूं मंदर नूं दुबारा करवा करवा के वेखदा ते राज ना हुंदा। तुसीं पत्थर मार दिओ जा के शैतान नूं, अपना ही बणाया शैतान सीमेंट बजरी दा, ओह केड़े दा शैतान आ भाई कांडी दे नाल आपू सामने ए जी शैतान नूं। ਉਹ ਸ਼ੈਤਾਨ ਨੇ ਤਾਂ ਡੱਕਿਆ ਸੀ ਤਾਂ ਵਜੇ, ਅਤੇ ਹੁਣ ਸ਼ੈਤਾਨ ਹੈ ਵੀ ਕੋਈ ਨਹੀਂ, ਨਜ਼ਰ ਵੀ ਨਾ ਆਵੇ ਆਪਣੇ ਹੱਥ ਦਾ ਬਣਿਆ ਉਹ ਕੌਲਾ ਬਜਰੀ ਸੀਮਟ ਦਾ, ਜੀ ਸ਼ੈਤਾਨ ਮਾਰੋ ਯਾਲਾ ਇਹ ਕਿੰਝ ਦਾ ਸ਼ੈਤਾਨ ਹੈ। ਰੱਬ ਨੇ ਕਿਹਾ ਛੱਡ ਦਿਓ ਸ਼ੈਤਾਨ ਦੀ ਗੱਲ, ਮੇਰੇ ਯਾਰ ਇਬਰਾਹਿਮ ਦੀ ਇਸਮਾਇਲ ਦੀ ਅਦਾ ਕਰਕੇ ਦੱਸੋ, ਉਹਨੇ ਚੁੱਕੇ ਵੱਟੇ ਮਾਰੇ ਸਾਨੂੰ, ਮੇਰੀ ਖਾਤਰ ਨਿਭਾਉਣ ਆ ਰਿਹਾ ਸੀ, ਉਹਨੇ ਰੋਕਿਆ, ਉਹਨੇ ਜਤਕਾਰਿਆ ਨਾਲ ਵੱਟੇ ਮਾਰੇ, ਉਹਨੇ ਕਰਕੇ ਦੱਸੋ ਮੈਨੂੰ। ਇਹ ਗਿਆਰਾਂ ਦੀ ਖੇਡ, ਇਹ ਗਿਆਰਾਂ ਦੀ ਖੇਡ, ਇਹਦਾ ਮਤਲਬ ਇਹ ਹੈ ਕਿਤੇ ਪੈਰ ਨਾ ਦੇਵੇ ਇੱਦਾਂ ਦਾ ਪਿਆਰਾ, ਅਤੇ ਉਹ ਰੱਬ ਦੀ ਨਿਸ਼ਾਨੀ ਸੁਭਾਨ ਅੱਲਾਹ, ਅਤੇ ਕਿਤੇ ਨਿਸ਼ਾਨ ਲੱਗ ਜਾਏ ਅਤੇ ਰੱਬ ਆਖੇ। ਹਜ਼ਰਤ ਉਮਰ ਕਹਿੰਦੇ ਨੇ ਯਾਰ ਰਸੂਲ ਅੱਲਾਹ ਜੀ, ਇੱਦਾਂ ਮੁਕਾਮ ਹੈ ਮੁਕਾਮ ਇਬਰਾਹਿਮ ਦਾ, ਅਤੇ ਨਮਾਜ਼ ਚੱਕੇ ਨਾ ਰੱਖ ਲਈ, ਅਤੇ ਫਜਰ ਦੀ ਗੱਲ ਅਤੇ ਮਗਰਬ ਵੇਲੇ ਬਹੀ ਆ ਗਏ, ਵਸਤਖਿਜ਼ੂ ਮਿਨ ਮਕਾਮ ਇਬਰਾਹੀਮ ਮੁਸੱਲਾ। ਹਾਂਜੀ ਆ ਪਹਿਲੇ ਨਜ਼ਰ ਉੱਤੇ ਪਾ, ਜਾ ਉਹਦੇ ਕੋਲ ਚਲਾ ਜਾ ਜਿੱਥੇ ਨਿਸ਼ਾਨ ਨਹੀਂ ਮੇਰੇ ਯਾਰ ਦਾ, ਪਹਿਲੇ ਨਜ਼ਰ ਉੱਤੇ ਪਾ ਅਤੇ ਫਿਰ ਮੇਰੇ ਕਬੇ 'ਤੇ ਪਾ, ਫਿਰ ਤੇਰਾ ਹਜ ਕਬੂਲ ਹੋਣਾ। ਹੁਣ ਮੈਨੂੰ ਇਹ ਦੱਸੋ, ਹਜ ਕਬੂਲ ਹੀ ਨਹੀਂ ਹੁੰਦਾ, ਉਮਰਾ ਕਬੂਲ ਹੀ ਨਹੀਂ ਹੁੰਦਾ, ਉਹ ਪੈਰਾਂ ਦੇ ਨਿਸ਼ਾਨ ਕੋਲ ਨਾ ਜਾਵੇ ਹਜ, ਸਮਝ ਆਈ ਜੇ ਕਿ ਨਹੀਂ? ਹੁਣ ਮੈਨੂੰ ਦੱਸੋ, ਜਿੱਥੇ ਅੱਲਾਹ ਦੇ ਪਿਆਰੇ ਦੇ ਕਦਮਾਂ ਦਾ ਨਿਸ਼ਾਨ ਲੱਗਿਆ, ਜਾਣ ਦਾ ਫਾਇਦਾ ਹੋਇਆ ਕਿ ਨਹੀਂ ਹੋਇਆ? ਕੀ ਫਾਇਦਾ ਹੋਇਆ? ਹਾਂਜੀ ਕਬੂਲ ਉੱਥੇ ਜਾ ਕੇ ਹੋਇਆ, ਅਤੇ ਦਿਮਾਗ ਨਹੀਂ ਕੰਮ ਕਰਦਾ, ਅੱਲਾਹ ਨੇ ਅਕਲ ਨਹੀਂ ਦਿੱਤੀ, ਅੱਲਾਹ ਨੇ ਅਕਲ ਨਹੀਂ। ਜਿੱਥੇ ਪੈਰਾਂ ਦਾ ਨਿਸ਼ਾਨ ਕੋਲ ਜਾਣ ਦਾ ਤੁਹਾਨੂੰ ਫਾਇਦਾ ਹੁੰਦਾ ਪਿਆ, ਛੱਡੋ ਯਾਰ, ਬਿਜਲੀ ਵੀ ਛੱਡੋ, ਮਦੀਨੇ ਵਾਲੀ ਬਿਜਲੀ ਚਾਹੀਦੀ ਹੈ। ਸੁਭਾਨ ਅੱਲਾਹ, ਸਭ ਸਲਾਮਤ ਸਭ ਪੈਰ, ਮੈਂ ਗੱਲ ਕੀ ਕਰਦਾ ਪਿਆ ਸਾਹਿਬ, ਪੈਰ ਦੇ ਨਿਸ਼ਾਨ ਦੇ ਕੋਲ ਜਾਣ ਦਾ ਫਾਇਦਾ ਹੋਇਆ ਕਿ ਨਹੀਂ ਹੋਇਆ? ਹੋਇਆ, ਜਾ ਕੇ ਹੋਇਆ। ਹਾਂਜੀ ਤਾਂ ਹੋਇਆ ਯਾਰ, ਸੋਚਿਆ ਨਹੀਂ ਜਾਂਦਾ ਇਹਨਾਂ ਦੇ ਪੈਰਾਂ ਦੇ ਨਿਸ਼ਾਨ ਦੇ ਕੋਲ ਜਿੱਥੇ ਨਿਸ਼ਾਨ ਲੱਗਾ ਉੱਥੇ ਜਾਣ ਦਾ ਫਾਇਦਾ ਹੁੰਦਾ ਪਿਆ, ਅਤੇ ਜਿੱਥੇ ਪੈਰ ਪਿਆ ਪੂਰਾ ਜਿਸਮ ਪਿਆ ਉੱਥੇ ਜਾਣ ਦਾ ਫਾਇਦਾ ਨਹੀਂ। ਸੁਭਾਨ ਅੱਲਾਹ, ਬੰਦਾ ਨਹੀਂ ਜਾਂਦਾ, ਜਿਵੇਂ ਤੁਹਾਨੂੰ ਭੁੱਖ ਹੈ ਜਾਣ ਵਾਲੇ ਕਬਰਾਂ 'ਚ ਵੀ ਭੁੱਖ ਹੈ, ਉਹਨਾਂ ਨੂੰ ਵੀ ਪਿਆਸ ਹੈ, ਇਹਦੇ ਰੋਟੀ ਹੈ ਨਾ ਉੱਥੇ ਰੋਟੀ ਹੋਰ, ਉਹ ਜਾਣ ਨਹੀਂ ਹੋਰ, ਉਹਦੇ ਦਾ ਖਾਣਾ ਪੀਣਾ ਹੋਰ ਹੈ, ਕਰੰਸੀ ਹੋਰ ਹੈ, ਸਮਝ ਆਈ ਜੇ? ਖਾਤਮਾ ਨਹੀਂ ਜੇ ਹੈ, ਜੇ ਖਾਤਮਾ ਹੋ ਜਾਏ ਅਤੇ ਫਿਰ ਕਿਆਮਤ ਵਾਲੇ ਦਿਨ ਹਿਸਾਬ ਕਿਤਾਬ ਆਜ਼ਾਦ ਸਾਰਾ ਕਿਤੇ, ਅਤੇ ਮਾਸ਼ਾ ਅੱਲਾਹ ਤੁਸੀਂ ਆਸ਼ਿਕ ਲੋਕੋ, ਲੰਗਾ ਹੀ ਤੁਸੀਂ ਬਖਸ਼ਿਸ਼ ਕਰਵਾ ਕੇ ਜਾਣਾ ਆਪਣੀ ਵੀ ਜੋ ਬੀਬੀ ਜਾ। ਸੁਭਾਨ ਅੱਲਾਹ, ਸੁਭਾਨ ਅੱਲਾਹ, ਮਾਸ਼ਾ ਅੱਲਾਹ, ਇੱਕ ਦਫਾ ਨਾ ਸ਼ਰੀਫ ਪੜ੍ਹ ਲਵੋ, ਤਰਾ ਦਫਾ ਕੋ ਸ਼ਰੀਫ ਪੜ੍ਹ ਲਵੋ, ਮਗਰ ਮੇਰੇ ਪਤਾ ਨਹੀਂ ਕਿਤੇ ਪਹੁੰਚਣਾ ਹੈ, ਅੱਜ ਆ ਕੇ ਹੋ ਜਾਓ, ਹੈ ਜੀ ਆਪ ਕੀ ਹੈ ਭਾਈ।